बारह माह माज महला पंजवा असन प्रेम उमाड़ा क्यों मिलिए हर जाए मन तन प्यास दर्शन करे कोई आन मिला माए असन प्रेम उमाड़ा क्यों मिलिए हर जाए मन तन प्यास दर्शन करे कोई आन मिला माए। ये बनामा महाराज पंजी पातशाही श्री गुरु अर्जन देव दे बारह माह का मकसद है कि बारह महीने बारह मौसम जिस तरह का मौसम आता है गुरु साहब जी इस तरह बाणी च लिखा असली मराद जड़ी है बारह महीनों की मनुष्या जन गुरु साहब जी बड़े प्यार दे नाल फरमा रहे है कि सानू हर बंदे दे अंदर प्यार है उस परमात्मा दे मिलन दा। कोई दुनिया दा ऐसा बशर नहीं कि जेदे अंदर प्यार नहीं, लेकिन सानू कोई मालक दे प्यारे नू मिलावे किसी महापुरख नू मिलावे जिहड़ा सानू जुगती दस देवे कि किस तरह असी मिलना है, किस काम नाल मिल सकते हैं, की साड़ियाँ रहतां ने, किस तरह की असी बोली बोलनी है, क्या असी अपना कंट्रोल अपने आप ते किस तरह करना है, वो महापुरख दसदे है जिन्होंने अपने आप ते कीता हुंदा है और जिन्होंने सारे शरीर की तब्दीली कीती हुंदी है वो सानू दसणगे, होर कोई सानू दस नहीं सकता। गुरु साहब जी बड़े प्यार दे नाल फरमा रहे है कि साढ़े च कोई बंदा ऐसा नहीं जिदे च प्यार नहीं, लेकिन साडा प्यार जड़ा है ये दुनिया च मिक्स हो जाता, दुनिया विच ही मिक्स हो जाता। साढ़े प्यार साढ़े अंदर आउंदा है उही प्यार साडा दुनिया च लग जाता। जिस प्यार नू असी परमात्मा दे पासे लगाना है, सतगुर दे चरणा विच लगाना है, वो प्यार साडा वंडिया जांदा है, साडा कुछ नहीं बनता, असी फिर खाली दे खाली हो जाने हैं। इस वास्ते गुरु साहब जी फरमा रहे हैं कि प्यार जरूर साडे च है पर जब तक सानू कोई महापुरख मिलता नहीं इन्ने चर सानू कोई समझ नहीं आउंदी कि असी की करना है, की कर रहे हैं और किस तरीके नाल असी अपने मालक नू मिल सकते हैं। हाँ जी, असन प्रेम क्यों मिलिए हर जाए मन तन प्यास दर्शन करे कोई आन मिलावे माए संत साई प्रेम के हाँ तिनके लगा पाए बिन प्रभ क्यों सुख पाइए दूजी नहीं जाए। इहदे बारे बाबे फरीद ने मिसाल दिती है, फरीदा वो ही सरवर टूंडी है जिथों आवे बाथ हाथ छिप्पड़ टूंडिया क्या मिले चिकड़ भरिए हाथ। गुरु साहब जी बड़े प्यार दे नाल फरमा रहे है कि सानू कोई मिलिया होया जिहदे अंदर प्यार है,
कोई वो महापुरख सानू मिल जाए और सानू भी उस तरह की सिक्ख्या दे देवे, तो हो सकता है कि असी भी किसी दिन जरूर अपनी मजले मकसूद ते पहुँच जावांगे, अपने मालक नाल मिल जावांगे। पर असी उस महापुरखां दे इंतजार विच नहीं, ना उन्हां दी शरण विच जांदे हाँ, असी बार बार अपनी जिंदगी नूं बर्बाद करदे हाँ। बार बार ही असी कर्म करदे हाँ जिन्हां कर्मां दा सानूं कोई फायदा ही नहीं मिलना। कई बार अगे भी दस्या कि महाराज तीसरी पातशाही अगर दुनिया के कर्म कीत्या जे उन्हां नूं कुछ मिल जाता, उन्हां नूं मुरशद के पास आउण की की जरूरत सी? वो क्यों मुरशद के पास आए? उन्हां नूं कुछ मिलिया नहीं, जितनी कोशिश उन्हें कीती है इन्नी आप बंदा नहीं कर सकता। 22 बार तीर्थां दा इशनान करना कोई सौखी गल नहीं। साढ़े नाल एक बार एक बंदा ना लैण दी लोड़ नहीं दौरे गया, हर द्वार दे विचों दी असी आए, उसने 5 रुपए दा भाण लै लिया। कहन लगा मैं दान करना है। मैं कहा ये तेरा दान किते ले? 5 रुपए तेरे ते बूए विच ही खत्म हो जाने ना, अगे तू की जाना है? इहदे नाल कख भी नहीं बनना। ਕੁਹਾਲੀ ਉੱਥੋਂ ਤੱਕ ਜਾਣਾ ਸੀ ਜਿੱਥੇ ਜਾਣਾ ਸੀ, ਅਤੇ 5 ਰੁਪਏ ਪਹਿਲਾਂ ਹੀ ਖਤਮ ਹੋ ਗਏ। ਕਹਿੰਦਾ ਇਹ ਤਾਂ ਲੈ ਹੀ ਲਿਆ ਲੋਕਾਂ ਨੇ ਮੇਰੇ ਕੋਲ, ਅਤੇ ਮੇਰੇ ਕੋਲ ਤਾਂ ਰਿਹਾ ਹੀ ਕੁਛ ਨਹੀਂ। ਮੈਂ ਕਿਹਾ ਇੱਥੇ ਇਹੀ ਹਿਸਾਬ ਹੈ। ਗੁਰੂ ਸਾਹਿਬ ਨੇ 22 ਵਾਰ ਤੀਰਥ ਯਾਤਰਾ ਕੀਤੀ ਹੈ, ਤੁਸੀਂ ਇਹ ਸੋਚੋ ਕਿ ਤੀਰਥ ਯਾਤਰਾ ਕਰਨਾ ਸੌਖੀ ਗੱਲ ਨਹੀਂ। एक बार बंदा जाता है उसकी तसली हो जाती है, 22 बार जिन्होंने की उन्हें कितना धन खर्चिया होएगा, कितना वक्त लगाया होएगा। फिर जग मोशे भी किते है, और भी कई कर्म किते, निकल मिलया कुछ नहीं। जब मुरशद के पास आए, मुरशद ने तरीका दसिया कि भाई अगे तू तीर्थां दा इशनान करदा है, हुण पानी लिया के सानू इशनान करा, हुण सानू इशनान करा, अगे तू आप करदा सी। हुण इत्थे असी सोचना है कि इशनान कोई करे, पानी कोई लियावे, मैल किसे दी लथे। ये संत मत दा जिहड़ा पेच है बड़ा उल्टा हैगा। ये उल्टा पेच है, जे सीधा पै जाए तो जल्दी काम हो सकता है, जे कोई धंधा अड़ जाए तो भावें सारी जिंदगी लग जाए, कुछ नहीं बन सकता। पर सीधा तद ही हो सकता है ये पेच, जदों असी अपने आप की हस्ती नूं मेटांगे, अपने आप के मान त्राण नूं मेटांगे, अपने आप दे विच ईरखा दवैत जिहड़ी है इस नूं दूर करांगे, फिर साडा वो पेच सीधा हो सकदा। जे साडे विच कोई ईरखा दी किरण है, कोई दवैत दी किरण है, फिर साडा पेच सीधा नहीं हो सकदा। फिर सारी जिंदगी भावें राम राम करदा रहे, अल्लाह अल्लाह करदा रहे, भावें राधा स्वामी करदा रहे, कुछ नहीं बन सकता। इहदे विच जिहड़ियां चीज़ां बदलन वालियां ने, जब तक वह बदलियां नहीं जांदियां, इहनू कुछ नहीं हासिल होंदा। महाराज तीसरी पातशाही दी साखी सुना रहे हैं कि उन्होंने मंजूर कर लिया कुड़म कुड़म दा पानी ढोवे। तुसीं विचार करो कि कितना उन्होंने मान बड़ियाई नूं छड्डिया, कुड़म कुड़म का पानी ढोना कोई सौखी गल नहीं। दुनिया की लोक लाज नूं छड्डिया, माण बड़ाई नूं छड्डिया, अपने आप नूं बिल्कुल मुरशद दे अर्पण कर दिता।
ਉਹਨਾਂ ਦਾ ਪੇਟ ਸਿੱਧਾ ਪੈ ਗਿਆ। 12 ਸਾਲ ਫਿਰ ਵੀ ਲੱਗੇ, ਫਿਰ ਵੀ 12 ਸਾਲ ਲੱਗੇ। 12 ਸਾਲ ਦੇ ਬਾਅਦ ਉਹਨਾਂ ਦੇ ਅੰਦਰ ਸ਼ਬਦ ਪ੍ਰਗਟ ਹੋਇਆ, ਜਿਸ ਸ਼ਬਦ ਨੂੰ ਮੁਸਲਮਾਨ ਬਾਂਗੇ ਸ਼ਮਾਨੀ ਕਹਿੰਦੇ ਹੈ। ਬਾਣੀ ਵਿੱਚ ਨਾਮ ਜਾਂ ਸ਼ਬਦ ਕਿਹਾ ਗਿਆ ਅਤੇ ਮੁਲਕ ਦੀ ਭਾਸ਼ਾ ਦੇ ਮੁਤਾਬਕ ਉਸ ਦੇ ਹੋਰ ਕਈ ਨਾਂ ਰੱਖੇ ਗਏ। ਉਹ ਸ਼ਬਦ ਸਾਡੇ ਅੰਦਰ ਹੈ, ਸਵਾਮੀ ਜੀ ਮਹਾਰਾਜ ਉਸਨੂੰ ਧੁਣ ਕਰਕੇ ਫਰਮਾਉਂਦੇ ਹੈ। ਸਵਾਮੀ ਜੀ ਮਹਾਰਾਜ ਫਰਮਾਇਆ ਬਾਣੀ ਦੇ ਵਿੱਚ, ਕੋਟ ਯਤਨ ਸੇ ਜੇ ਨਹੀਂ ਮਾਨੇ ਤੁਣ ਸੁਣ ਕਰ ਮਨ ਸਮਝਾਈ, ਕਰੋੜਾਂ ਯਤਨ ਅਸੀਂ ਦਾਨ ਪੁੰਨ ਕਰ ਲਈਏ, ਤਪੱਸਿਆ ਕਰ ਲਈਏ, ਤੀਰਥ ਕਰ ਲਈਏ, ਚਾਹੇ ਹੋਰ ਕੁਝ ਕਰ ਲਈਏ, ਸਾਡੇ ਅੰਦਰ ਸਾਡਾ ਦੁਸ਼ਮਣ ਜਿਹੜਾ ਬੈਠਾ ਹੈ, ਮਨ ਜਿਹੜਾ ਉਹ ਨਹੀਂ ਸਮਝੇਗਾ, ਉਹ ਸਾਡੇ ਅੰਦਰ ਜਿਹੜੀ ਤੁਣ ਆ ਰਹੀ ਹੈ ਉਹਨੂੰ ਸ਼ਬਦ ਕਹਿ ਦਿਓ, ਨਾਮ ਕਹਿ ਦਿਓ, ਬਾਂਗੇ ਸ਼ਮਾਨੀ ਕਹਿ ਦਿਓ, ਉਹ ਸਾਡੇ ਅੰਦਰ ਆ ਰਹੀ ਹੈ, 24 ਘੰਟੇ ਆ ਰਹੀ ਹੈ। ਜਦ ਤੱਕ ਉਸ ਨੂੰ ਸੁਣਦਾ ਨਹੀਂ ਇਹ ਸਾਡਾ ਮਨ ਜਿਹੜਾ ਮੰਨ ਨਹੀਂ ਸਕਦਾ, ਇਹ ਸਾਡਾ ਮਨ ਜਿਹੜਾ ਉਲਟੇ ਪਾਸੇ ਜਾਏਗਾ। ਪਰ ਜਦੋਂ ਇਹਦੇ ਅੰਦਰ ਉਹ ਸ਼ਕਤੀ ਆ ਜਾਂਦੀ ਹੈ, ਇਹ ਮਨ ਵੀ ਬਰਬਾਦ ਹੋ ਜਾਂਦਾ। ਇਹ ਮਨ ਪਿੰਗਲ ਪਿਆ ਪੀ ਹਰੀ ਨਾਮ ਪਾਰਾ, ਜਦੋਂ ਈਸ਼ਵਰ ਦਾ ਨਾਮ ਅੰਦਰ ਆਉਂਦਾ ਹੈ ਇਹ ਮਨ ਜਿਹੜਾ ਇਹ ਪਿੰਗਲੇ ਦੀ ਤਰ੍ਹਾਂ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਨੂੰ ਪਾਰਾ ਦੇ ਦਿਓ ਉਹਦੇ ਹੱਥ ਪੈਰ ਜੁੜ ਜਾਂਦੇ ਹੈ, ਉਹ ਕਿਸੇ ਕੰਮ ਜੋਗਾ ਨਹੀਂ ਰਹਿੰਦਾ, ਬਰਬਾਦ ਹੋ ਜਾਂਦਾ। ਇਸੇ ਤਰ੍ਹਾਂ ਮਨ ਵੀ ਬਰਬਾਦ ਹੋ ਜਾਂਦਾ ਹੈ। ਲੇਕਿਨ ਉਸ ਧੁਣ ਨੂੰ ਸੁਣਨ ਵਾਸਤੇ ਵੀ ਸਵਾਮੀ ਜੀ ਮਹਾਰਾਜ ਬਾਣੀ 'ਚ ਫਰਮਾਇਆ, ਤੂੰ ਬੈਠ ਅਕੇਲਾ ਧਿਆਨ ਕਰ ਤੋ ਬਿਲੇ ਨਿਸ਼ਾਨੀ ਸ਼ਬਦ ਕੀ। ਭਾਈ ਤੂੰ ਇਕੱਲਾ ਬੈਠ, ਮਹਿਫਲਾਂ ਦਾ ਕੰਮ ਨਹੀਂ, ਪਾਰਟੀਆਂ ਦਾ ਕੰਮ ਨਹੀਂ, ਜ਼ੋਰ ਦਾ ਕੰਮ ਨਹੀਂ, ਈਰਖਾ ਦਾ ਕੰਮ ਨਹੀਂ, ਦਵਾਈ ਦਾ ਕੰਮ ਨਹੀਂ, ਬਿਲਕੁਲ ਨਿਰੋਲ ਹੋ ਕੇ ਬੈਠ, ਉਸ ਪਰਮਾਤਮਾ ਵੱਲ ਧਿਆਨ ਕਰ, ਤਾਂ ਫਿਰ ਕਦੀ ਨਾ ਕਦੀ ਤੈਨੂੰ ਸ਼ਬਦ ਦੀ ਨਿਸ਼ਾਨੀ ਮਿਲ ਜਾਏਗੀ। ਉਸੇ ਸ਼ਬਦ ਵਾਸਤੇ ਗੁਰੂ ਸਾਹਿਬ ਜੀ ਫਰਮਾ ਰਹੇ, ਉਸੇ ਸ਼ਬਦ ਵਾਸਤੇ 12 ਮਾਹ ਦੇ ਵਿੱਚ ਫਰਮਾ ਰਹੇ ਹੈ ਕਿ ਕੋਈ ਆ ਕੇ ਸਾਨੂੰ ਮਾਲਕ ਦਾ ਪਿਆਰਾ ਸਾਨੂੰ ਦੱਸ ਦੇਵੇ, ਕੋਈ ਹੋਵੇ, ਉਹਨਾਂ ਕਿਸੇ ਦਾ ਨਾਂ ਨਹੀਂ ਲਿਆ, ਚਾਹੇ ਕੋਈ ਹਿੰਦੂ ਹੈ ਜਾਂ ਮੁਸਲਮਾਨ ਹੈ, ਜਾਂ ਗਰੀਬ ਹੈ ਜਾਂ ਅਮੀਰ ਹੈ, ਜਾਂ ਇਸਤਰੀ ਜਾਂ ਪੁਰਸ਼ ਹੈ, ਕੋਈ ਲਫ਼ਜ਼ ਜਿਹੜਾ ਹੈ ਉਹ ਸਾਰਿਆਂ 'ਤੇ ਘਟਦਾ ਹੈ। ਕੋਈ ਆਣ ਮਿਲਾਵੇ, ਕੋਈ ਆ ਕੇ ਮਿਲਾ ਦੇਵੇ ਸਾਡੇ ਪ੍ਰੀਤਮ ਨੂੰ, ਮਾਲਕ ਨੂੰ, ਉਹ ਸਾਨੂੰ ਰਾਹ ਰਸਤਾ ਦੱਸ ਦੇਵੇ, ਅਸੀਂ ਉਹਦੇ 'ਤੇ ਚੱਲਣ ਦੀ ਕੋਸ਼ਿਸ਼ ਕਰੀਏ, ਹੋ ਸਕਦਾ ਕਿ ਇੱਕ ਦਿਨ ਅਸੀਂ ਵੀ ਆਪਣੇ ਮਾਲਕ ਨਾਲ ਮਿਲ ਜਾਵਾਂਗੇ, ਅਸੀਂ ਵੀ ਕਾਮਯਾਬ ਹੋ ਜਾਵਾਂਗੇ। ਜਦ ਤੱਕ ਅਸੀਂ ਮੁਰਸ਼ਦ ਦੇ ਕਹਿਣ ਦੇ ਮੁਤਾਬਕ ਚੱਲਦੇ ਨਹੀਂ, ਔਰ ਸਾਡੇ ਅੰਦਰੋਂ ਜਿਹੜੀਆਂ ਰੋਕਣ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਅਸੀਂ ਤਪਾਹ ਨਹੀਂ ਕਰਦੇ, ਇਹ ਦਾਦੂ ਸਾਹਿਬ ਨੇ ਬਾਣੀ ਦੇ ਵਿੱਚ ਐਵੇਂ ਨਹੀਂ ਦੱਸਿਆ। ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਸੁਣਾਉਂਦੇ ਕਿਹਨੂੰ ਹਾਂ? ਅਸੀਂ ਆਪਣੇ ਆਪ ਨੂੰ ਨਹੀਂ ਅਸੀਂ ਸੁਣਾਉਂਦੇ। ਦਾਦੂ ਦਾਵਾ ਦੂਰ ਕਰ, ਬਿਣ ਦਾਵੇ ਦਿਨ ਕੱਟ, ਕੇਤੀ ਸੌਦਾ ਕਰ ਗਏ ਇਸ ਪੰਸਾਰੀ ਕੇ ਹੱਟ। ਦਾਦੂ ਸਾਹਿਬ ਜੀ ਮੁਸਲਮਾਨ ਫਕੀਰ ਹੋਇਆ, ਉਹਨਾਂ ਨੇ ਕਿਹਾ ਕਿ ਦਾਵੇ ਨੂੰ ਦੂਰ ਕਰ, ਅਹੰਕਾਰ ਅਤੇ ਮਾਣ ਨੂੰ, ਬਿਣ ਦਾਵੇ ਦਿਨ ਕੱਟ। ਇੱਥੇ ਕੇਤੀ ਆਏ, ਸੌਦਾ ਕਰਕੇ ਚਲਾ ਗਿਆ, ਜੋ ਸੌਦਾ ਕੀਤਾ ਲੈ ਗਏ। ਦਾਦੂ ਸਾਹਿਬ ਨੇ ਫਰਮਾਇਆ, ਦਾਦੂ ਪਹਿਲਾਂ ਮਿੱਟੀ ਹੋ ਰਹੋ ਤੂੰ, ਪਹਿਲਾਂ ਤੂੰ ਮਰ ਫਿਰ ਮਰੇ ਸਭ ਕੋਏ, ਤੂੰ ਪਹਿਲੇ ਮਰ ਮਿੱਟੀ ਬਣ ਜਾ। ਅਸੀਂ ਬਾਣੀ ਪੜ੍ਹਦੇ ਹਾਂ ਰੋਜ਼, ਕਦੇ ਇਹਦੇ ਵੱਲ ਧਿਆਨ ਦਿੱਤਾ ਹੈ ਬਾਣੀ ਵੱਲ ਕਿ ਅਸੀਂ ਵੀ ਕਦੇ ਮਿੱਟੀ ਬਣੇ ਹਾਂ,
मिट्टी जड़ी है उदे उतों दी ट्रक भी चलते है, बंदे भी चलते है, बुरे भले चलते है, हर किस्म दे चलते है। कभी मिट्टी ने भी कुछ किया किसी नूं? गुरु साहब ने एक कबीर साहब जी एक रूड़ी की मिसाल देंदे है, जे कोई सुटे गुदड़ कूड़ा बांग हर रूड़ी सही है। कबीर साहब जी महाराज फरमाते हैं पुरश जे कोई तेरे से गुदड़ कूड़ा सुटदा तू बांग रूड़ी दे सौ। गुदड़ कूड़ा की है? लामे ताने दुनिया दिया कई मिलावतां, तू रूड़ी दे वांगर हो जा। एक दिन रूड़ी दी सुनी जांदी है, असी जो घर दी माड़ी चीज़ हुंदी है गंदी हुंदी है वह रूड़ियां दे उत्ते सुटदे हैं, लेकिन एक दिन रूड़ी दा भी आ जांदा, उहदे विच ऐसी स्टीम बन जांदी है, ऐसी ताकत बन जांदी है जिहड़ी किसी चीज़ विच है नहीं। बड़ा कोई अमीर होएगा अपनी खेती में घ्यों के कनस्तर सुट देगा, क्या बड़ा फसल होएगा। जिथे रूड़ी पई होएगी जड़ी उहदे विच गैश है उहदे विच ताकत है, वह दुनिया के किसी चीज़ विच ताकत नहीं हैगी। इस तरह फकीर जिन्हां दे दरबार विच तुसी बैठे हो उन्होंने दिन रात मेहनत की है, छोटी जी पूरे च बैठ के 5-7 फुट जगह दे विच बैठ के उन्होंने दिन रात बंदगी की है, दिन रात तपस्या की, लोक लाज और दुनिया की कोई मलामत। हजूर कई बार फरमाते होंगे साढ़े आसे पासे भी बहुत लोग सत्संग करने वाले भी फिरते हे, निंदक भी फिरते सन। ये कोई ऐसा महात्मा नहीं होया जिदे पिछे निंदक नहीं लगे है, कोई भी ऐसा नहीं होया। साढ़े आसे पासे करते होंगे हे लेकिन वो बर्बाद हो गए, करने वाले पता नहीं कित्थे चले गए, इको ही मुंडी रहा। अज उन्हां दी तपस्या जिहड़ी है उस तपस्या का बल इतना हो गया, इतना छाया रबड़ की तरह बढ़ गया है कि तमाम मुल्कां दे विच हो गया। जिथे कदी गए नहीं, बाबा जी नहीं गए कदी सवाए दिल्ली तो अगे नहीं बधे, लेकिन उन्हां दी शक्ति अंदर जांदी रही है, उन्हां दी शक्ति जांदी रही है। एक बार असी अमेरिका तो सानू फोन आया, उत्थे जाना सी, उन्होंने फोन किया कि तुसी अजे आना तो बाबा जी साढ़े कोलों हो गए है। बाबा जी इत्थे आए सी सानू सारा हौसला दे के सब कुछ दस के गए है, वो शक्ति जड़ी होर है वो ये शरीर नहीं मिट्टी का जाता, वो होर ताकत है जड़ी जान वाली है, लेकिन वो कद बनेगी जद भी ये तपस्या करेगा और अंदरों अपने मैल कटेगा। ये मैल वाली चीज़ा जड़ियाँ अंदरों निकल गया वो नरोल चीज़ हो जाएगी, उस शक्ति अपने आप बनना शुरू हो जाएगी। इस तरह रूड़ी दे विच गैश पैदा हो जाता है और कई उस रूड़ी नूं मुल खरीदते हैं, कई उस रूड़ी नूं अपने खेतों च पाउंदे है, लेकिन उहदी शक्ति जिहड़ी है उहदी ताकत जिहड़ी है वह कोई भी उहदे नाल मुकाबला नहीं कर सकते। इस तरह फकीरां दी ताकत जिहड़ी है उहदे नाल कोई मुकाबला नहीं कर सकती। देशां परदेशां दे विच पता नहीं जिथे कितें नाम नहीं सुनिया उत्थों भी फोन आउंदे है जी, कित्थे हवा चला गई, कित्थे उन्हां दी शक्ति चला गई। इस वास्ते सानू जो कुछ गुरु साहब की बाणी च फरमा रहे हैं कि साढ़े च प्रेम भी हैगा
ਅਸੀਂ ਚਾਹੁੰਦੇ ਵੀ ਹੈਗਾ ਪਰਮਾਤਮਾ ਨੂੰ ਮਿਲੀਏ, ਲੇਕਿਨ ਮਿਲੀਏ ਕਿਸ ਤਰ੍ਹਾਂ? ਜਦ ਤੱਕ ਕੋਈ ਮਾਲਕ ਦਾ ਪਿਆਰਾ ਸਾਨੂੰ ਮਿਲਦਾ ਨਹੀਂ, ਸਾਨੂੰ ਕੋਈ ਯੁਕਤੀ ਨਹੀਂ ਦਿੰਦਾ, ਸਾਡੇ ਮਿਲਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਅਸੀਂ ਮਿਲ ਨਹੀਂ ਸਕਦੇ। ਉਹ ਯੁਕਤੀ ਦੱਸੇਗਾ ਜਿਸਨੇ ਆਪ ਯੁਕਤੀ ਸਿੱਖੀ ਹੋਏਗੀ। ਇਹ ਕਈ ਵਾਰ ਅੱਗੇ ਵੀ ਦੱਸਿਆ ਕਿ ਜਦੋਂ ਰਾਜੇ ਜਨਕ ਨੂੰ ਇਹ ਖਿਆਲ ਆਇਆ ਕਿ ਘੋੜੇ ਦੇ ਰਕਾਬ 'ਤੇ ਪੈਰ ਰੱਖਦਿਆਂ ਮੈਨੂੰ ਗਿਆਨ ਹੋਣਾ ਚਾਹੀਦਾ। ਹੁਣ ਦੇਖੋ ਗਿਆਨ ਦੀ ਪ੍ਰੀਖਿਆ ਹੁੰਦੀ ਹੈ। ਜਨਕਪੁਰੀ ਦੇ ਵਿੱਚ ਜਿਤਨੇ ਸਾਧੂ ਸਨ, ਅਸੀਂ ਗਏ ਹਾਂ ਉੱਥੇ, ਦੇਖਿਆ ਸਾਨੂੰ ਉਹ ਜਗ੍ਹਾ ਲੱਭੀ ਨਹੀਂ। ਅਸੀਂ ਲੱਭ ਰਹੇ ਕਿ ਜਿੱਥੇ ਅਸ਼ਟਾਵਕਰ ਨੇ ਨਾਮ ਦਿੱਤਾ। ਜਨਕਪੁਰੀ ਦੇ ਸਾਰੇ ਸਾਧੂ ਤਪੱਸੀ ਯੋਗੀ ਜਗੀਸ਼ਰ ਸਭ ਇਕੱਠੇ ਕਰ ਲਏ, ਇੱਕ ਸਿੰਘਾਸਨ ਬਣਾ ਲਿਆ ਉਸ ਸਾਧੂ ਵਾਸਤੇ ਜਿਸਨੇ ਸਿੱਖਿਆ ਦੇਣੀ, ਜਿਹਨੇ ਗਿਆਨ ਦੇਣਾ ਸੀ ਰਾਜੇ ਨੂੰ। ਸਾਰਿਆਂ ਨੂੰ ਕਿਹਾ ਕਿ ਮੈਨੂੰ ਘੋੜੇ ਦੀ ਰਕਾਬ 'ਤੇ ਪੈਰ ਰੱਖਦਿਆਂ ਹੀ ਗਿਆਨ ਦਿਓ। ਕੋਈ ਨਹੀਂ ਉੱਠਿਆ, ਕਿਉਂਕਿ ਗਿਆਨ ਕਿਸੇ ਕੋਲੋਂ ਲਿਆ ਹੀ ਨਹੀਂ, ਆਪਣੀ ਮਰਜ਼ੀ ਨਾਲ ਸਾਧੂ ਬਣ ਗਏ, ਆਪਣੀ ਮਰਜ਼ੀ ਨਾਲ ਭਗਵੇਂ ਕੱਪੜੇ ਲਾ ਲਏ, ਕਦੀ ਰੰਗ ਬਿਰੰਗੇ ਲਾ ਲਏ, ਕਦੀ ਕੋਈ ਢਸਣ ਬਣਾ ਲਿਆ, ਕਦੀ ਕੋਈ ਬਣਾ ਲਿਆ, ਲੇਕਿਨ ਕਿਸੇ ਪਾਸੋਂ ਗਿਆਨ ਮਿਲਿਆ ਨਹੀਂ। ਇੱਕ ਅਸ਼ਟਾਵਕਰ ਸੀ ਉਹਨਾਂ ਦੇ ਵਿੱਚ, ਉੱਠ ਕੇ ਖੜਾ ਹੋਇਆ। ਉਹ ਜਦ ਆਇਆ ਸਟੇਜ ਦੀ ਵੱਲ ਅਤੇ ਸਾਰਿਆਂ ਦੇਖਿਆ ਉਸਨੂੰ ਕਿ ਇਹ ਕੌਣ ਮਹਾਤਮਾ ਆਇਆ, ਇਹਨੂੰ ਤਾਂ ਚੱਲਦਿਆਂ ਹੀ ਬਲ ਲੱਗ ਰਿਹਾ, ਡੀਂਗਾ ਦਰੇਡਾ ਸਰੀਰ ਸੀ ਉਹਨਾਂ ਦਾ, ਇਹ ਚੱਲਦਿਆਂ ਇਹਨਾਂ ਨੂੰ ਬਲ ਲੱਗਦੇ ਆ, ਇਹਨਾਂ ਨੇ ਕੀ ਗਿਆਨ ਦੇਣਾ। ਜਦੋਂ ਸਟੇਜ 'ਤੇ ਬੈਠੇ, ਸਾਰਿਆਂ ਵੱਲ ਨਜ਼ਰ ਕੀਤੀ, ਦੇਖਿਆ ਕਿ ਮੈਨੂੰ ਇਹ ਮਖੌਲ ਕਰ ਰਹੇ ਆ ਮੇਰਾ ਸਰੀਰ ਦੇਖ ਕੇ। ਉਹਨਾਂ ਨੇ ਕਿਹਾ, ਸਾਧੂਓ, ਜੋਗੀਓ, ਜਗੀਸ਼ਰੋ, ਤਪੱਸੀਓ, ਮੈਂ ਤੁਹਾਨੂੰ ਸਮਝਦਾ ਸੀ ਕਿ ਤੁਸੀਂ ਸਾਧ ਮੰਡਲੀ ਹੈ, ਲੇਕਿਨ ਤੁਸੀਂ ਸਾਧੂ ਨਹੀਂ, ਤੁਸੀਂ ਮੇਰੇ ਗਿਆਨ ਦੀ ਪ੍ਰੀਖਿਆ ਨਹੀਂ ਕੀਤੀ, ਤੁਸੀਂ ਤਾਂ ਚਮੜੇ ਦੀ ਪ੍ਰੀਖਿਆ ਕਰਨ ਵਾਲੇ ਹੋ, ਤੂੰ ਨਾ ਮੇਰੇ ਗਿਆਨ ਦਾ ਕੋਈ ਪਤਾ ਨਹੀਂ। ਰਾਜੇ ਨੂੰ ਬੁਲਾਇਆ, ਰਾਜਾ ਤੂੰ ਗੁਰੂ ਧਾਰਨ ਕਰਨਾ ਹੈ? ਕਹਿੰਦਾ ਜੀ ਹਾਂ। ਤੈਨੂੰ ਪਤਾ ਗੁਰੂ ਧਾਰਨ ਕਰਨ ਦੀਆਂ ਕੀ ਸਿੱਖਿਆ ਨੇ? ਕਹਿੰਦਾ ਜੀ ਦੱਸੋ। ਤਨ ਮਨ ਧਨ ਦੇਣਾ ਪੈਂਦਾ, ਜੇ ਤੂੰ ਦੇ ਸਕਦਾ ਹੈ ਅਸੀਂ ਤੈਨੂੰ ਸਿੱਖਿਆ ਦੇ ਦਿੰਦੇ ਹਾਂ, ਗਿਆਨ ਦੇ ਦਿੰਦੇ ਹਾਂ। ਸਲਾਹ ਮਸ਼ਵਰਾ ਕੀਤਾ ਸਾਰਿਆਂ ਦੇ ਨਾਲ, ਰਾਜੇ ਨੇ ਵਾਅਦਾ ਕਰ ਲਿਆ, ਮੰਗਾਓ ਘੋੜਾ ਤਬੇਲੇ 'ਚੋਂ। ਜਦੋਂ ਘੋੜਾ ਮੰਗਾਇਆ, ਰਾਜਾ ਰਕਾਬ 'ਤੇ ਪੈਰ ਰੱਖਣ ਲੱਗਾ। ਅਸ਼ਟਾਵਕਰ ਨੇ ਕਿਹਾ, ਰਾਜਾ ਕੀ ਕਰਨ ਲੱਗਾ ਹੈ? ਮੈਂ ਰਕਾਬ 'ਤੇ ਪੈਰ ਰੱਖਣ ਲੱਗਾ, ਮੈਨੂੰ ਗਿਆਨ ਦਿਓ। ਕਹਿੰਦਾ, ਰਾਜਾ ਤੂੰ ਭੋਲਾ ਹੋ ਗਿਆ, ਇਹ ਰਕਾਬ ਤਾਂ ਤੇਰੀ ਹੈ ਹੀ ਨਹੀਂ, ਤੂੰ ਕਿੱਦਾਂ ਪੈਰ ਰੱਖ ਸਕਦਾ? ਮੇਰੀ ਰਕਾਬ ਹੈ, ਮੇਰਾ ਘੋੜਾ ਹੈ, ਤੇਰਾ ਪੈਰ ਵੀ ਮੇਰਾ ਹੈ, ਤੂੰ ਵੀ ਮੇਰਾ ਹੈ, ਤੇਰਾ ਮਨ ਵੀ ਮੇਰਾ ਹੈ, ਇਹ ਰਾਜ ਪਹਾੜ ਫੌਜਾਂ ਖਜ਼ਾਨੇ ਜਿਹੜੇ ਸਭ ਮੇਰੇ, ਤੂੰ ਦੇ ਨਹੀਂ ਦਿੱਤੇ ਮੈਨੂੰ? ਤੂੰ ਤਨ ਮਨ ਧਨ ਦੀ ਕੁਰਬਾਨੀ ਨਹੀਂ ਦੇ ਦਿੱਤੀ, ਵਾਅਦਾ ਕਰ ਲਿਆ, ਪਿਛਾ ਹੋ ਜਾ, ਘੋੜੇ ਦੇ ਰਕਾਬ 'ਤੇ ਪੈਰ ਨਾ ਰੱਖੀ, ਤੇਰੀ ਰਕਾਬ ਨਹੀਂ, ਤੇਰਾ ਪੈਰ ਨਹੀਂ, ਤੇਰਾ ਘੋੜਾ ਨਹੀਂ, ਤੇਰੇ ਪੱਲੇ ਕੁਛ ਵੀ ਨਹੀਂ ਰਿਹਾ ਹੁਣ, ਰਾਜਾ ਤੇਰੇ ਪੱਲੇ ਕੁਛ ਵੀ ਨਹੀਂ ਹੈ, ਚੌਂਪੜੀ ਮਾਰ ਕੇ ਬੈਠ ਜਾ।
झोंपड़ी मार के बैठ गया। कहिंदे मेरे मन नूं किते बाहर ना जाण दई, पाप लगू तैनूं, नरकां नूं जाएगा जे बाहर जाण दित्ता। खजाने मेरे है, फौजां मेरिया ने, राजपाठ मेरा है, तेरा तो है ही कुछ नहीं। तो साडा मन तद ही बाहर जाता, साडा कोई ना कोई बाहर जे कोई चीज़ है तो उधर मन साडा जाता है, दूजे वल क्यों नहीं जाता है। कोई खास साड़ी बाहर हैगी है, जरा तमजो दी रूह पर लै गए, शब्द नाल जोड़ दिता। जदों सुरत थले आई, राजे ने पूछया, राजा ज्ञान होया कि नहीं? कहिंदा जी हो गया, कोई कसरत नहीं रही। ज्ञान जेड़ा है वो गल्लां दा ज्ञान नहीं है। हजूर कई बार फरमाते होंगे, ज्ञान ध्यान धुन जानिए कथ कहावे सोए। जदों साडा पूरा ध्यान होएगा उस वक्त फौरन साढ़े अंदर धुन प्रगट हो जाएगी, देर नहीं लगती, फौरन धुन प्रगट हो जाएगी। जिन्ना चिर साडा पूरा ध्यान नहीं, इन्ना चिर साढ़े अंदर वो शब्द प्रगट नहीं होएगा। राजे ने पूछया, राजा ज्ञान हो गया ना? हाँ जी हो गया। कोई कसर तो नहीं रही? नहीं, कोई कसर नहीं। ऐ फिर सांभ राजपाठ, अपना अपना राजपाठ सांभ, ये फौजा भी सांभ, जो मर्जी जड़ा कुछ है तेरा, पर मेरा करके रख। भजन करी, भजन करी, लुटे पुटे मैं जमा पा रहा। एक सारे मुल्कां दे विचों, सारे राज दे विचों एक ज्ञान निकलिया जिसने ज्ञान दिता। इस तरह गुरु साहब की बाणी च फरमा रहे हैं कि सानू भी लोड़ है कोई सानू मालक दा प्यारा मिल जाए, कोई होवे, वो सानू तरीके दस दे वे मालक दे मिलन दे, तो असी भी कोशिश करिए, हो सकता किसी दिन असी भी अपने घर चले जावे। जो गुरु साहब की बाणी च फरमा रहे ठीक फरमा रहे। हाँ जी, संत साई प्रेम का हाँ तिनके लगा पाए। गुरु साहब जी की कह रहे हैं कि जेड़े संत ने महापुरख, असी उन्हां दी शरण विच जाना चाहिए। वो प्रेम दे एक मालिक ने, उन्हां दे पासों खजाना है प्यार का, असी उन्हां दे पासों उस खजाने विचों कुछ ना कुछ लईए, उन्हां दे बन के असी उस खजाने चों असी भी कोई ना कोई अपना अपने वास्ते कुछ हासिल करिए। होर तो सानू किते मिलना ही नहीं, और जंगलों पहाड़ों दरियावान मोहतान जिथे मर्जी है चला जाइए। जो गुरु साहब की बाणी च फरमा रहे उन्होंने तजर्बे है। हाँ जी, संत साई हाँ तिनके लगा पाए, बिन प्रभ क्यों सुख पाइए, दूजी नहीं जाए। गुरु साहब जी बड़े प्यार दे नाल फरमा रहे है कि बिन प्रभ बगैर उस मालक दे सानू सुख नहीं मिलेगा, और कोई जगह नहीं, इत्थों सुख लेवांगे। सुख वास्ते असी दुनिया दे हजारा कर्म करते हैं, हर एक काम कर रहे हैं, लेकिन सुख मिलता नहीं। बड़े बड़िया नूं सुख नहीं मिलिया, जिन्हां दी लखां दी तदाद परिवार होए, सोने दे महल माड़ियां, बड़े बड़े सूरबीर होए, उन्हां नूं सुख नहीं मिलिया। कबीर साहब जी महाराज जदों दुनिया विच आए, देखिया कि कौन सुखिया है, या कोई चीज़ थिर रहन वाली है,
ਅਤੇ ਨਜ਼ਰ ਮਾਰੀ ਕੋਈ ਚੀਜ਼ ਨਜ਼ਰ ਨਹੀਂ ਆਈ। ਉਸ ਵਕਤ ਕਬੀਰ ਸਾਹਿਬ ਜੀ ਮਹਾਰਾਜ ਫਰਮਾਇਆ, ਕਿਆ ਮੰਗੂ ਕੋਈ ਥਿਰ ਨਾ ਰਹੇ, ਦੇਖਤ ਨੈਣ ਜਗ ਜਾਈ, ਏਕ ਲਾਖ ਪੂਤ ਸਵਾ ਲੱਖ ਨਾਦੀ, ਜੇ ਰਾਵਣ ਕਰ ਦੀਆ ਨਾ ਬਾਤੀ। ਕਿਸ ਚੀਜ਼ 'ਚੋਂ ਅਸੀਂ ਸੁੱਖ ਲੈ ਸਕਦੇ ਹਾਂ? ਪਰਿਵਾਰ 'ਚੋਂ ਸੁੱਖ ਲੈ ਸਕਦੇ ਹਾਂ, ਧਨ ਪਦਾਰਥ 'ਚੋਂ ਸੁੱਖ ਲੈ ਸਕਦੇ ਹਾਂ। ਤੋ ਤਨਵੰਤਿਆਂ ਵਾਸਤੇ ਵੀ ਸਹਿਜੋ ਬਾਈ ਨੇ ਫਰਮਾਇਆ, ਤਨਵੰਤ ਅਤਿ ਦੁਖੀ ਨਿਰਧਨ ਦੁੱਖ ਕਾ ਰੂਪ, ਸਾਧ ਸੁਖੀ ਸਹਿਜੋ ਕੇ ਪਾਇਆ ਭੇਦ ਅਨੂਪ। ਕੌਣ ਸੁਖੀ ਹੈ? ਕਿ ਜਿਹੜਾ ਸਾਧੂ ਨਾਮ ਜਪੂਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੀ ਦੁਨੀਆ ਦਾ ਤਜਰਬਾ ਕਰਕੇ ਫਰਮਾਇਆ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਹਦਾਰ। ਕੀ ਕਰੇ ਬੰਦਾ ਇੱਥੇ? ਸੰਤ ਕੁਝ ਦੱਸ ਰਿਹਾ, ਅਸੀਂ ਕੁਝ ਕਰ ਰਹੇ ਹਾਂ। ਉਹ ਕਹਿੰਦੇ ਸਵਾਏ ਨਾਮ ਦੇ ਤੁਹਾਨੂੰ ਸੁੱਖ ਨਹੀਂ ਮਿਲਦਾ ਅਤੇ ਨਾ ਹੀ ਮਿਲੇਗਾ। ਅਸੀਂ ਨਾਮ ਦੇ ਬਗੈਰਾ ਸੁੱਖ ਲੈਣਾ ਚਾਹੁੰਦੇ ਹਾਂ, ਕਿੱਥੋਂ ਲਵਾਂਗੇ ਸੁੱਖ? ਦੁੱਖ ਦੇ ਕੰਡੇ ਬੀਜ ਲਵਾਂਗੇ, ਉਹਨਾਂ ਨਾਲ ਅਸੀਂ ਦੁਖੀ ਹੋਵਾਂਗੇ। ਜਿਨ੍ਹਾਂ ਦੇ ਵਿੱਚ ਪਿਆਰ ਹੈ, ਜਿਨ੍ਹਾਂ ਨੇ ਸਾਨੂੰ ਤਰੀਕਾ ਦੱਸਣਾ ਸੁੱਖ ਦਾ, ਅਸੀਂ ਉਹਨਾਂ ਦੀ ਸ਼ਰਨ ਵਿੱਚ ਜਾਂਦੇ ਨਹੀਂ। ਜੋ ਗੁਰੂ ਸਾਹਿਬ ਜੀ ਫਰਮਾਉਂਦੇ ਹੈ, ਸੰਤ ਸਹਾਈ ਪ੍ਰੇਮ ਕੇ, ਅਸੀਂ ਉਹਨਾਂ ਦੇ ਚਰਨਾਂ ਵਿੱਚ ਜਾਈਏ, ਉਹਨਾਂ ਅੱਗੇ ਬੇਨਤੀ ਕਰੀਏ ਕਿ ਤੁਸੀਂ ਜਿਸ ਤਰ੍ਹਾਂ ਸੁੱਖ ਲਿਆ ਸਾਨੂੰ ਵੀ ਦੱਸੋ, ਸਾਡੇ 'ਤੇ ਵੀ ਮਿਹਰ ਕਰੋ, ਸਾਨੂੰ ਵੀ ਕੋਈ ਯੁਕਤੀ ਦੱਸੋ, ਅਸੀਂ ਵੀ ਸੁਖੀਏ ਬਣ ਜਾਈਏ। ਲੇਕਿਨ ਅਸੀਂ ਉਹਨਾਂ ਦੀ ਸ਼ਰਨ ਨਹੀਂ ਜਾਂਦੇ। ਜਦ ਵਕਤ ਸਿਰ ਆਏ, ਅਸੀਂ ਉਹਨਾਂ ਦੀ ਨਿੰਦਿਆ ਕੀਤੀ, ਉਹਨਾਂ ਨਾਲ ਬਰਖਿਲਾਫੀਆਂ ਕੀਤੀਆਂ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਤਵਿਆਂ ਤੱਟਿਆਂ ਤਵਿਆਂ 'ਤੇ ਬਿਠਾਏ, ਸਿਰ ਕਟਾਏ, ਸੂਲੀ 'ਤੇ ਚੜ੍ਹਾਏ। ਲੇਕਿਨ ਲਿਖਿਆ ਹੈ, ਆਸ਼ਿਕ ਨਹੀਂ ਡਰਦਾ ਮੌਤ ਕੋਲੋਂ, ਭਾਵੇਂ ਸੂਲੀ ਚੜ੍ਹਨਾ ਪੈ ਜਾਏ, ਨੱਚ ਨੱਚ ਕੇ ਮੈਨੂੰ ਮਨਾ ਲੈਣ ਦਿਓ, ਭਾਵੇਂ ਕੰਜਰੀ ਬਣਨਾ ਪੈ ਜਾਏ। ਸਾਈਂ ਬੋਲੇ ਸ਼ਾਹ ਨੇ ਕਿਹਾ, ਮੈਨੂੰ ਨੱਚ ਨੱਚ ਕੇ ਮੁਰਸ਼ਦ ਨੂੰ ਮਨਾ ਲੈਣ ਦਿਓ, ਭਾਵੇਂ ਮੈਨੂੰ ਕੰਜਰੀ ਬਣਨਾ ਪੈ ਜਾਏਗਾ, ਫਿਰ ਕੀ ਹੈ। ਲੇਕਿਨ ਆਸ਼ਿਕ ਮੌਤ ਤੋਂ ਡਰਦੇ ਨਹੀਂ, ਭਾਵੇਂ ਸੂਲੀ 'ਤੇ ਚੜ੍ਹਨਾ ਪੈ ਜਾਏ। ਮਨਸੂਰ ਡਰਿਆ ਨਹੀਂ, ਹੱਸਦਾ ਹੱਸਦਾ ਸੂਲੀ 'ਤੇ ਚੜ੍ਹ ਗਿਆ। ਦੇਖੋ ਇਸ਼ਕ ਦਾ ਸਰੂਰ, ਸੂਲੀ ਚੜ੍ਹਿਆ ਮਨਸੂਰ, ਜਾਂਦਾ ਹੱਸਦਾ ਜ਼ਰੂਰ, ਪਿਛਾਂ ਹਟਦਾ ਨਹੀਂ ਹੋ। ਹਾਂਜੀ, ਸੰਤ ਸਹਾਈ ਪ੍ਰੇਮ ਤਿਨਕੇ ਲਗਾ ਪਾਏ, ਬਿਨ ਪ੍ਰਭ ਕਿਉਂ ਸੁਖ ਪਾਈਐ, ਦੂਜੀ ਨਾਹੀਂ ਜਾਏ, ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹਿ ਅਗਾਏ। ਤੁਹਾਨੂੰ ਕਿਹਾ ਵੀ ਨਾ, ਇਹ ਸ਼ੀਸ਼ਾ ਜਿਹੜਾ ਚਮਕਦਾ ਇਹਦਾ, ਇਹ ਲੈਂਦਾ ਬੋਰਡ ਲੈਣ ਡਿਆ, ਫੋਟੋ ਲੈਣ ਡਿਆ, ਕੌਣ ਹੈ ਉਹ ਪਿੱਛੇ? ਇੱਕ ਵਾਰੀ ਜੇ ਤੁਸੀਂ ਅਸਰ ਕਰਿਆ ਕਰੋ, ਕੋਈ ਕਹਿੰਦਾ ਹੁੰਦਾ ਜਿਹੜਾ। ਹਾਂਜੀ, ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹਿ ਅਗਾਏ, ਆਪ ਤਿਆਗ ਬੇਨਤੀ ਕਰੈ, ਲਿਓ ਪ੍ਰਭੂ ਲੜ ਲਾਏ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਜਿਨ੍ਹਾਂ ਪ੍ਰੇਮ ਰਸ ਚੱਖ ਲਿਆ ਹੈ ਭਾਈ, ਉਹ ਨਹੀਂ ਮੁੜਦੇ, ਭਾਵੇਂ ਜੋ ਮਰਜ਼ੀ ਹੋਏਗਾ। ਗੁਰੂ ਸਾਹਿਬ ਜੀ ਫਰਮਾਉਂਦੇ ਹੈ, ਪ੍ਰਭੂ ਤੂੰ ਸਾਨੂੰ ਆਪਣੇ ਲੜ ਲਾ ਲੈ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਤੂੰ ਸਾਡੇ 'ਤੇ ਵੀ ਕਿਰਪਾ ਕਰ, ਮਿਹਰ ਕਰ ਸਾਡੇ 'ਤੇ। ਹਾਂਜੀ, ਜਿਨੀ ਚਾਖਿਆ ਪ੍ਰੇਮ ਰਸ, ਸੋ ਤ੍ਰਿਪਤ ਰਹਿ ਅਗਾਏ।
ਆਪ ਤਿਆਗ ਬੇਨਤੀ ਕਰੈ ਲਿਓ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਇਆ ਸੇ ਬਿਛੜ ਕੇ ਤੂੰ ਨਾ ਜਾਏ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰੇ ਸ਼ਰਣਾਏ ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਜਿਨ੍ਹਾਂ ਨੇ ਹਰ ਦਾ ਰਸ ਚੱਖ ਲਿਆ ਉਹ ਵਿਛੜਦੇ ਨੇ ਬਾਣੀ ਜੀ ਵੀ ਲਿਖਿਆ ਸ਼ਬਦ ਮਿਲੇ ਨਾ ਵਿਛੜੇ ਪਿਰ ਕੇ ਅੰਗ ਸਮਾਏ ਜਿਹਦੇ ਅੰਦਰ ਉਹ ਤਾਕਤ ਆ ਜਾਂਦੀ ਹੈ ਉਹ ਨਹੀਂ ਵਿਛੜਦਾ ਉਹ ਨਹੀਂ ਛੱਡਦਾ ਸਾਰੀ ਦੁਨੀਆ ਇੱਕ ਪਾਸੇ ਹੋ ਜਾਏ ਤਾਂ ਬੇਸ਼ੱਕ ਹੋ ਜਾਏ ਉਹਨੂੰ ਕੋਈ ਫਿਕਰ ਨਹੀਂ ਉਹ ਉਸ ਆਪਣੇ ਮਾਲਕ ਦੇ ਪਿਆਰ ਨੂੰ ਛੱਡਦਾ ਨਹੀਂ ਜੋ ਗੁਰੂ ਸਾਹਿਬ ਜੀ ਬਾਣੀ 'ਚ ਫਰਮਾ ਰਹੇ ਠੀਕ ਫਰਮਾ ਰਹੇ ਹਾਂਜੀ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰੇ ਸ਼ਰਣਾਏ ਗੁਰੂ ਸਾਹਿਬ ਜੀ ਫਰਮਾ ਰਿਹਾ ਕਿ ਹੈ ਪ੍ਰਭੂ ਤੇਰੇ ਬਿਨਾਂ ਹੋਰ ਦੂਜਾ ਕੌਣ ਹੈ ਅਸੀਂ ਕਿੱਥੇ ਜਾਈਏ ਕਿਹਦੀ ਸ਼ਰਨ ਵਿੱਚ ਜਾਈਏ ਕਿਹਦੇ ਪਾਸੋਂ ਅਸੀਂ ਆਪਣੀਆਂ ਡਿਮਾਂਡਾਂ ਪੂਰੀਆਂ ਕਰੀਏ ਤੇਰੇ ਬਿਨਾਂ ਹੋਰ ਕੋਈ ਹੈ ਨਹੀਂ ਅਸੀਂ ਤੇਰੀ ਸ਼ਰਨ ਵਿੱਚ ਆਇਆ ਤੂੰ ਸਾਡੇ 'ਤੇ ਦਇਆ ਕਰ ਮਿਹਰ ਕਰ ਹਾਂਜੀ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰੇ ਸ਼ਰਣਾਏ ਅਸੂ ਸੁਖੀ ਬਸੰਦਿਆਂ ਜਿਨਾ ਮਾਰ ਰਾਏ ਗੁਰੂ ਸਾਹਿਬ ਜੀ ਕਿਹਨਾਂ ਨੂੰ ਸੁਖੀ ਦੱਸ ਰਿਹਾ ਹੈ ਕਿ ਜਿਹਨਾਂ ਨੇ ਉਸ ਪਰਮਾਤਮਾ ਦੀ ਭਗਤੀ ਕੀਤੀ ਹੈ ਉਸ ਈਸ਼ਵਰ ਦਾ ਨਾਮ ਜਪਿਆ ਹੈ ਉਹ ਰੂਹਾਂ ਸੁਖੀ ਨੇ ਬਾਕੀ ਨਹੀਂ ਸੁਖ ਬਾਕੀ ਦੇਖ ਲਓ ਦੁਨੀਆ ਦੇ ਉੱਤੇ ਕੀ ਹੋ ਰਿਹਾ ਹੈਗਾ ਕਿੱਥੋਂ ਸੁੱਖ ਲੈਣਾ ਸੀ ਕਿਸ ਕੰਮ 'ਚੋਂ ਸੁੱਖ ਲਵਾਂਗੇ ਸਾਰੇ ਸੰਗਤਾਂ ਨੇ ਕਿਹਾ ਹੈ ਕਿ ਸਵਾਏ ਨਾਮ ਦੇ ਸੁੱਖ ਨਹੀਂ ਮਿਲ ਸਕਦਾ ਲੇਕਿਨ ਸੁੱਖ ਹੈ ਵੀ ਨਹੀਂ ਤਾਂ ਦੁਨੀਆ ਵੱਲ ਨਜ਼ਰ ਮਾਰ ਲਓ ਕੀ ਹੋ ਰਿਹਾ ਹੈਗਾ ਉਹ ਸੁੱਖ ਲੈ ਜਾਂਦੇ ਹੈ ਮਾਲਕ ਦੇ ਪਿਆਰੇ ਇਹ ਦੁਨੀਆ ਦੇ ਦੁੱਖ ਸੁੱਖ ਜਿਹੜੇ ਇਹਨਾਂ ਦੇ ਵੱਲ ਨਹੀਂ ਉਹ ਧਿਆਨ ਦਿੰਦੇ ਜਿਹੜਾ 84 ਦਾ ਦੁੱਖ ਹੈ ਉਹ ਬਹੁਤ ਵੱਡਾ ਹੈਗਾ 84 ਦਾ ਦੁੱਖ ਉਹਨਾਂ ਦਾ ਮੁੱਕਦਾ ਹੈ ਉਹ ਆਪਣੇ ਘਰ ਚਲਾ ਜਾਂਦੇ ਆ ਅਸੀਂ ਜੀਵ ਕਰਮ ਕਰਦੇ ਹਾਂ ਕਰਮ ਕਰਕੇ 84 ਦੇ ਜਾਂਦੇ ਹਾਂ 84 ਦੇ ਕੁੱਤੇ ਵੇਲੇ ਕੀੜੇ ਮਕੌੜੇ ਪਸ਼ੂ ਪਰਿੰਦੇ ਭੂਤ ਪ੍ਰੇਤ ਬਣਨਾ ਪੈਂਦਾ ਔਰ ਕਈ ਵਾਰ ਬਾਣੀ 'ਚ ਦੱਸਿਆ ਕਿ ਬਿਸ਼ਤੇ ਦੇ ਕੀੜੇ ਵੀ ਬਣਨਾ ਪਏਗਾ ਕਰਮਾਂ ਦੇ ਲਿਹਾਜ਼ ਨਾਲ ਜਿਹੜੇ ਮਾਲਕ ਦਾ ਪਿਆਰ ਜਿਹੜੇ ਉਸ ਰਸ ਨੂੰ ਚੱਖ ਲੈਂਦੇ ਹੈ ਹਜ਼ੂਰ ਕਈ ਵਾਰ ਇਹ ਸ਼ਬਦ ਫਰਮਾਉਂਦੇ ਹੁੰਦੇ ਇਹ ਰਸ ਜਾਵਤ ਉਹ ਰਸ ਆਵਤ ਇਹ ਹਜ਼ੂਰ ਦੇ ਮੁੱਖ ਵਾਕ ਕਈ ਵਾਰ ਸਤਸੰਗ ਦੇ ਵਿੱਚ ਫਰਮਾਉਂਦੇ ਹੁੰਦੇ ਸੀ ਇਹ ਰਸ ਜਾਵਤ ਉਹ ਰਸ ਆਵਤ ਉਹ ਰਸ ਆਵਾ ਇਹ ਰਸ ਮੋਲ ਨਾ ਪਾਵਾ ਭਾਈ ਇਹ ਰਸ ਜਾਣਗੇ ਤਾਂ ਉਹ ਰਸ ਸਾਡੇ 'ਚ ਆਏਗਾ ਜਦੋਂ ਅਸੀਂ ਇਹਨਾਂ ਰਸਾਂ ਦੇ ਵਿੱਚ ਭਰਪੂਰ ਹੋਇਆ ਉਹ ਰਸ ਸਾਡੇ ਕਿੱਦਾਂ ਆਏਗਾ ਸਾਡੇ 'ਚ ਜਦੋਂ ਇਹਨਾਂ ਰਸਾਂ ਤੋਂ ਅਸੀਂ ਉਪਰਾਮ ਹੋਵਾਂਗੇ ਤਾਂ ਉਹ ਰਸ ਜ਼ਰੂਰ ਸਾਡੇ 'ਚ ਆਏਗਾ ਜਦੋਂ ਉਹ ਰਸ ਸਾਡੇ 'ਚ ਆਏਗਾ ਤਾਂ ਇਹ ਦੁਨੀਆ ਦੇ ਰਸ ਖਤਮ ਹੋ ਜਾਣਗੇ ਫਿਰ ਇਹਨਾਂ ਰਸਾਂ ਵੱਲ ਧਿਆਨ ਨਹੀਂ ਦੇਗਾ ਫਿਰ ਉਸ ਰਸ ਨੂੰ ਨਹੀਂ ਛੱਡੇਗਾ ਭਾਵੇਂ ਦੁਨੀਆ ਪਲਟ ਜਾਏ ਕੁਛ ਵੀ ਹੋ ਜਾਏ ਉਹ ਰਸ ਨਹੀਂ ਛੱਡੇਗਾ ਹਾਂਜੀ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰੇ ਸ਼ਰਣਾਏ ਅਸੂ ਸੁਖੀ ਬਸੰਦਿਆਂ ਜਿਨਾ ਮਾਰ ਰਾਏ
ਵੀਰਵਾਰ ਦਾ ਦਿਨ, ਕੱਤੇ ਦਾ ਮਹੀਨਾ, ਮਹਾਰਾਜ ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ 12 ਮਾਹ। 12 ਮਾਹ ਦਾ ਅਸਲੀ ਮਕਸਦ ਹੈ ਕਿ ਹੁਣ ਮੌਸਮ ਬਦਲ ਗਿਆ ਹੈ, ਹੁਣ ਮੌਸਮ ਆ ਗਿਆ ਬੀਜ ਬੀਜਣ ਦਾ। ਹੁਣ ਅਸੀਂ ਦੇਖਣਾ ਹੈ ਕਿ ਬੀਜ ਕਿਹੜਾ ਬੀਜਣਾ ਸੀ। ਜੋ ਜੋ ਬੀਜ ਅਸੀਂ ਬੀਜਾਂਗੇ ਉਹ ਹੀ ਸਾਨੂੰ ਵੱਢਣਾ ਪਏਗਾ। ਜੋ ਅਸੀਂ ਕਰਮ ਕਰਾਂਗੇ ਉਸ ਕਰਮ ਨੂੰ ਉਹਦੇ ਮੁਤਾਬਕ ਸਾਨੂੰ ਸਜ਼ਾ ਮਿਲੇਗੀ। ਸਤਿਗੁਰ ਧਰਤੀ ਧਰਮ ਹੈ, ਜਿਹਾ ਬੀਜੇ ਤਿਆ ਫਲ ਪਾਏ। ਸਤਿਗੁਰ ਵੀ ਇੱਕ ਧਰਤੀ ਹੈ, ਇੱਕ ਜ਼ਮੀਨ ਵੀ ਜ਼ਮੀਨ ਹੈ। ਇਹਦੇ ਵਿੱਚ ਤੁਸੀਂ ਜਿਹੜਾ ਫਲ, ਜਿਹੜਾ ਬੀਜ ਪਾਓਗੇ ਉਹੀ ਉੱਗੇਗਾ, ਉਹਦਾ ਫਲ ਤੁਹਾਨੂੰ ਮਿਲੇਗਾ। ਇਸੇ ਤਰ੍ਹਾਂ ਸਤਿਗੁਰ ਧਰਤੀ ਧਰਮ ਹੈ, ਜਿਹਾ ਬੀਜੇ ਤਿਆ ਫਲ ਪਾਏ। ਸਤਿਗੁਰ ਵੀ ਇੱਕ ਧਰਮ ਦੀ ਧਰਤੀ ਹੁੰਦੀ ਹੈ, ਉਹਦੇ ਵਿੱਚ ਵੀ ਜਿਹੜਾ ਬੀਜ ਅਸੀਂ ਬੀਜਾਂਗੇ ਸਾਨੂੰ ਉਹਦਾ ਹੀ ਫਲ ਮਿਲੇਗਾ, ਸਾਨੂੰ ਉਹ ਦੂਸਰਾ ਨਹੀਂ ਮਿਲ ਸਕਦਾ, ਉਹ ਜ਼ਰੂਰ ਮਿਲੇਗਾ। ਹੁਣ ਅਸੀਂ ਬੀਜਣਾ ਹੈ, ਬਿਜਾਈ ਦਾ ਟਾਈਮ ਆਇਆ ਹੈ। ਹੁਣ ਗੁਰੂ ਸਾਹਿਬ ਜੀ ਫਰਮਾਉਣਗੇ ਕਿ ਅਸੀਂ ਕੀ ਬੀਜਣਾ ਅਤੇ ਕੀ ਬੀਜਿਆ ਹੈਗਾ ਅਤੇ ਕਿਸ ਕਾਰਨ ਅਸੀਂ ਦੁਖੀ ਹੈਗੇ। ਹਾਂਜੀ, ਕਦ ਤੱਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਬੋਲਿਆ ਵਿਆਪਨ ਸਭ ਰੋਗ। ਗੁਰੂ ਸਾਹਿਬ ਜੀ ਕੱਤੇ ਦੇ ਮਹੀਨੇ 'ਚ ਫਰਮਾ ਰਹੇ ਹੈ, ਕੱਤਕ ਕਰਮ ਕਮਾਵਣੇ ਨਹੀਂ ਕਿਸੇ ਸਿਰ ਦੋਸ਼। ਅਸੀਂ ਕਿਹਨੂੰ ਦੋਸ਼ ਦੇ ਸਕਦੇ ਹਾਂ? ਕਰਮ ਤਾਂ ਸਾਡੇ ਆਪਣੇ ਨੇ, ਸਾਨੂੰ ਭੁਗਤਣਾ ਪੈਣੇ ਹੈ। ਬਾਣੀ 'ਚ ਗੁਰੂ ਸਾਹਿਬ ਜੀ ਫਰਮਾਉਂਦੇ ਆ, ਦੁੱਖ ਸੁੱਖ ਕਰਦੇ ਤੁਰ ਲਿਖ ਪਾਇਆ। ਜਿਹੜਾ ਦੁੱਖ ਔਰ ਸੁੱਖ ਹੈ ਉਹ ਸਾਡੇ ਕਰਤੇ ਪਰਮਾਤਮਾ ਨੇ ਸਾਨੂੰ ਤੁਰੋਂ ਲਿਖ ਕੇ ਅਤੇ ਭੇਜ ਦਿੱਤਾ ਥੱਲੇ। ਉਸ ਨੂੰ ਅਸੀਂ ਭੁਗਤਣਾ ਹੀ ਭੁਗਤਣਾ ਹੈ, ਉਹ ਕਿਸੇ ਪਾਸ ਨਹੀਂ ਜਾਣਾ, ਉਹ ਦੁੱਖ ਸਾਡੇ ਪਾਸ ਆਉਣਾ ਹੈ। ਗੁਰੂ ਸਾਹਿਬ ਜੀ ਫਰਮਾ ਰਹੇ ਆ, ਕੱਤਕ ਕਰਮ ਕਮਾਵਣੇ ਨਹੀਂ ਕਿਸੇ ਸਿਰ ਦੋਸ਼। ਕਿਸੇ ਸਿਰ ਦੋਸ਼ ਨਹੀਂ ਹੈਗਾ, ਜੋ ਅਸੀਂ ਬੀਜ ਬੀਜਾਂਗੇ ਉਹੀ ਅਸੀਂ ਵੱਢਾਂਗੇ, ਜੋ ਅਸੀਂ ਕਰਮ ਕਰਾਂਗੇ ਉਹਨਾਂ ਕਰਮਾਂ ਦਾ ਹੀ ਫਲ ਸਾਨੂੰ ਮਿਲੇਗਾ। ਜੇ ਚੰਗੇ ਕਰਾਂਗੇ ਚੰਗਾ ਮਿਲੇਗਾ, ਮਾੜੇ ਕਰਾਂਗੇ ਮਾੜਾ ਮਿਲੇਗਾ। ਗੁਰੂ ਸਾਹਿਬ ਜੀ ਜੋ ਬਾਣੀ 'ਚ ਫਰਮਾ ਰਹੇ ਠੀਕ ਫਰਮਾ ਰਹੇ। ਹਾਂਜੀ, ਕਦ ਤੱਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਬੋਲਿਆ ਵਿਆਪਨ ਸਭ ਰੋਗ। ਅਸੀਂ ਜਦ ਵੀ ਉਸ ਮਾਲਕ ਤੋਂ ਭੁੱਲ ਜਾਂਦੇ ਹਾਂ ਤਾਂ ਤਮਾਮ ਬਿਮਾਰੀਆਂ ਸਾਨੂੰ ਪੈਦਾ ਹੋ ਜਾਂਦੀਆਂ। ਇੱਕ ਮਾਲਕ ਤੋਂ ਭੁੱਲ ਕੇ ਸਾਨੂੰ ਸਾਰੇ ਹੀ ਦੁੱਖ ਜਿਹੜੇ ਨੇ ਪੈਦਾ ਹੋ ਜਾਂਦੇ ਆ। ਸਾਰੇ ਦੁੱਖਾਂ ਦਾ ਸੰਤਾਂ ਨੇ ਸਭ ਕੁਝ ਲਿਖਿਆ ਹੈਗਾ। ਕਈ ਜਨਮ ਪਏ ਕੀੜ ਪਤੰਗਾ, ਕਈ ਜਨਮ ਕਾ ਜ਼ਮੀਨ ਕੁਰੰਗਾ, ਕਈ ਜਨਮ ਪੈਂਖੀ ਸਰਪ ਹੋਇਓ, ਕਈ ਜਨਮ ਐਵਰ ਬ੍ਰਿਖ ਚੋਇਓ, ਮਿਲ ਜਗਦੀਸ਼ ਮੇਲਣ ਕੀ ਵਰੀਆ, ਚਿਰਾਂ ਕਾਲ ਇਹ ਦੇਹ ਸੰਜਰੀਆ। ਜਿਨ੍ਹਾਂ ਸੰਤਾਂ ਨੇ ਬਾਣੀ ਬਣਾਈ ਹੈ ਉਹਨਾਂ ਅਮਲ ਨਾਲ ਬਣਾਈ ਹੈ, ਉਹਨਾਂ ਅਕਲ ਨਾਲ ਨਹੀਂ ਬਣਾਈ। ਉਹਨਾਂ ਦੇਖ ਕੇ ਸਭ ਕੁਝ ਕਿਹਾ ਹੈ। ਕਈ ਜਨਮ ਅਸੀਂ ਕੀੜਿਆਂ ਮਕੌੜਿਆਂ ਦੇ ਪਾਏ, ਸੱਪਾਠੂਆਂ ਦੇ ਪਾਏ, ਹਾਥੀਆਂ ਦੇ ਪਾਏ, ਘੋੜਿਆਂ ਦੇ ਪਾਏ, ਬਰਿਸ਼ਾਂ ਦੇ ਪਾਏ। ਇਹ ਮਨੁੱਖਾ ਜਨਮ ਸਾਨੂੰ ਜਿਹੜਾ ਮਿਲਿਆ ਹੈ ਇਹ ਬੜੇ ਭਾਗਾਂ ਦੇ ਨਾਲ ਮਿਲਿਆ, ਬੜੀ ਚਿਰਾਂ ਬਾਅਦ ਮਿਲਿਆ।
ਬਹੁਤ ਲੇਟ ਸਾਨੂੰ ਮਨੁੱਖਾ ਜਨਮ ਮਿਲਿਆ, ਹੁਣ ਕਿਸ ਵਾਸਤੇ ਮਿਲਿਆ? ਉਸ ਜਗਦੀਸ਼ ਦੇ ਮਿਲਣ ਵਾਸਤੇ, ਉਸ ਮਾਲਕ ਦੇ ਮਿਲਣ ਵਾਸਤੇ। ਅਗਰ ਇਸ ਜਨਮ ਤੋਂ ਅਸੀਂ ਰਹਿ ਗਏ ਤਾਂ ਫਿਰ ਸਾਨੂੰ ਬਹੁਤ ਵੱਡਾ ਚੱਕਰ ਪੈ ਜਾਏਗਾ, ਫਿਰ ਸਾਨੂੰ 84 ਵਿੱਚ ਜਾਣਾ ਪਏਗਾ, ਮੁੜ ਕੇ ਸਾਨੂੰ ਉਹਨਾਂ ਜਨਮਾਂ ਦੇ ਵਿੱਚ ਜਾਣਾ ਪਏਗਾ, ਫਿਰ ਇਸ ਜਨਮ ਦਾ ਸੀ ਸੁਪਨਾ ਹੀ ਨਹੀਂ ਆਵੇਗਾ ਸਾਨੂੰ, ਇਸ ਜਨਮ ਦਾ ਸਾਨੂੰ ਕੋਈ ਸੁਪਨਾ ਹੀ ਨਹੀਂ ਆਏਗਾ ਕਿ ਪਤਾ ਨਹੀਂ ਕਦ ਆਵੇ ਕਦ ਨਹੀਂ ਆਵੇ। ਇਸ ਵਾਸਤੇ ਸੰਤ ਕਹਿੰਦੇ ਆ ਭਾਈ ਇਹ ਜਨਮ ਜਨਮ ਜਿਹੜਾ ਮਿਲਿਆ ਉਸ ਜਗਦੀਸ਼ ਪਰਮਾਤਮਾ ਦੇ ਮਿਲਣ ਵਾਸਤੇ ਮਿਲਿਆ, ਤੂੰ ਜਲਦੀ ਤੋਂ ਜਲਦੀ ਕਿਸੇ ਮਹਾਂਪੁਰਖਾਂ ਦੀ ਸ਼ਰਨ ਵਿੱਚ ਜਾ ਕੇ ਉਹਨਾਂ ਪਾਸੋਂ ਯੁਗਤੀ ਲੈ ਕੇ ਉਸ ਯੁਗਤੀ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰ। ਇੱਕ ਦਿਨ ਹੋ ਸਕਦਾ ਤੂੰ ਬਖਸ਼ਿਆ ਜਾਏ, ਤੂੰ ਵੀ ਆਪਣੇ ਮਾਲਕ ਨੂੰ ਮਿਲ ਜਾਏ। ਬਾਣੀ 'ਚ ਲਿਖਿਆ ਸੋਨਾ ਲੋਹਾ ਕਾਹੇ ਨਾ ਲੱਗ ਸੀ, ਲੋਹਾ ਸੋਨਾ ਕਾਹੇ ਨਾ ਲੱਗ ਸੀ, ਲੋਹਾ ਕੁਣ ਨਾ ਖਾਏ, ਬੁਰਾ ਜਾਂ ਭਲਾ ਗੁਰ ਭਗਤ ਕਮਾਏ, ਕਦੀ ਨਰਕ ਨਾ ਜਾਏ। ਸੰਤ ਸਾਨੂੰ ਬਹੁਤ ਛੋਟਾਂ ਦਿੰਦੇ ਹੈ, ਬਹੁਤ ਰਿਆਤਾਂ ਦਿੰਦੇ ਹੈ, ਲੇਕਿਨ ਅਸੀਂ ਮੰਨਦੇ ਨਹੀਂ, ਸਾਡੇ ਕੰਨ 'ਤੇ ਜੂ ਨਹੀਂ ਚੱਲਦੀ। ਬੁਰਾ ਹੈ ਤੂੰ ਭਲਾ ਹੈ ਕੁਛ ਵੀ ਹੈ, ਅਗਰ ਤੂੰ ਸਤਿਗੁਰ ਦੀ ਸ਼ਰਨ ਵਿੱਚ ਆ ਜਾਂਦਾ ਹੈ ਤਾਂ ਫਿਰ ਤੂੰ ਨਰਕਾਂ ਨੂੰ ਨਹੀਂ ਜਾਏਗਾ, ਫਿਰ ਤੂੰ ਨਰਕਾਂ ਨੂੰ ਨਹੀਂ ਜਾ ਸਕਦਾ। ਲੇਕਿਨ ਅਸੀਂ ਉਹ ਕੰਮ ਕਰਦੇ ਨਹੀਂ, ਉਸ ਰਸਤੇ 'ਤੇ ਪੈਂਦੇ ਨਹੀਂ। ਅਸੀਂ ਦੁਨੀਆ ਦੇ ਕਰਮਕਾਂਡ ਕਰਦੇ ਹਾਂ, ਦੁਨੀਆ ਦੇ ਖਾਣੇ ਖਾਂਦੇ ਹਾਂ, ਜੋ ਮਨ ਕਹਿੰਦਾ ਸੋ ਅਸੀਂ ਕਰਦੇ ਹਾਂ। ਹਾਂਜੀ, ਕਤਕ ਕਰਮ ਕਮਾਵਣੇ ਦੋਸ਼ ਨ ਕਾਉ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭ ਰੋਗ, ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਯੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਅਸੀਂ ਪਰਮੇਸ਼ਰ ਤੋਂ ਭੁੱਲ ਜਾਂਦੇ ਹਾਂ, ਸਾਨੂੰ ਜਨਮਾਂ ਜਨਮਾਂ ਦੇ ਵਿਯੋਗ ਲੱਗਦੇ। ਇਹ ਵਿਯੋਗ ਇੱਕ ਸਾਨੂੰ ਨਹੀਂ ਲੱਗਦੇ, ਕੀੜਿਆਂ ਮਕੌੜਿਆਂ ਨੂੰ ਵੀ ਲੱਗਦੇ ਹੈ, ਪਸ਼ੂਆਂ ਨੂੰ ਵੀ ਲੱਗਦੇ ਹੈ। ਕਿਸੇ ਪਸ਼ੂ ਦਾ ਬਰਸਾਤ ਮਰ ਜਾਂਦਾ ਹੈ ਤਾਂ ਤੁਸੀਂ ਦੇਖਿਆ ਕਦੇ ਉਹਦੀਆਂ ਅੱਖਾਂ 'ਚੋਂ ਪਾਣੀ ਵਗਦਾ? ਉਹ ਦੁੱਧ ਦੇਣ ਵਾਲਾ ਦੁੱਧ ਨਹੀਂ ਦਿੰਦਾ, ਕਈ ਦਿਨ ਉਹਦਾ ਮਨ ਨਹੀਂ ਲੱਗਦਾ। ਚਿੜੀ ਦੇ ਆਲੜੇ 'ਚ ਬੋਰ ਡਿੱਗ ਪੈਂਦਾ ਹੈ, ਉਹ ਜੂੰ ਜੂੰ ਕਰਦੀ ਹੈ, ਰੋਂਦੀ ਹੈ, ਫਿਰਦੀ ਹੈ, ਕਈ ਦਿਨ ਚੋਗ ਨਹੀਂ ਚੁਗਦੀ। ਵਿਯੋਗ ਸਾਰਿਆਂ ਨੂੰ ਲੱਗਦਾ ਹੈ, ਕੀੜਿਆਂ ਮਕੌੜਿਆਂ ਨੂੰ ਵੀ ਲੱਗਦਾ, ਪਸ਼ੂਆਂ ਨੂੰ ਵੀ ਲੱਗਦਾ, ਸਪਾਠੂਆਂ ਨੂੰ ਲੱਗਦਾ ਹੈ, ਹਰ ਇੱਕ ਨੂੰ ਲੱਗਦਾ ਵੀ ਕੀ ਕੀਤਾ ਜਾਵੇ, ਕਰ ਵੀ ਕੀ ਸਕਦਾ ਹੈ। ਜੋ ਕਰਮ ਕੀਤੇ ਸੋ ਭੁਗਤਣੇ ਹੈਗੇ, ਉਹ ਕਰਮ ਕੌਣ ਭੁਗਤੇਗਾ? ਸਾਡੇ ਇਹ ਹੁੰਦਾ ਕਿ ਕਰੀਏ ਅਸੀਂ ਭੁਗਤੇ ਕੋਈ ਹੋਰ, ਇਹ ਕਦੀ ਹੋ ਸਕਦਾ ਭਲਾ? ਕਰੀਏ ਅਸੀਂ ਭੁਗਤੇ ਕੋਈ ਹੋਰ, ਕਮਾਏ ਕੋਈ ਹੋਰ ਖਾਈਏ ਅਸੀਂ, ਇਹ ਵੀ ਬੜਾ ਔਖਾ ਹੈਗਾ। ਇਹਨੇ ਕਮਾਈ ਆਪਣੀ ਖਾਣਾ ਪਏਗੀ, ਆਪਣੀ ਕਰਨਾ ਪਏਗੀ, ਔਰ ਜਿਹੜਾ ਆਪੇ ਕਰਮ ਕਰਨਾ ਉਹ ਆਪੇ ਭੁਗਤਣਾ ਪਏਗਾ, ਉਹ ਕੋਈ ਨਹੀਂ ਭੁਗਤੇਗਾ ਔਰ ਕੋਈ। ਜੋ ਗੁਰੂ ਸਾਹਿਬ ਜੀ ਬਾਣੀ 'ਚ ਫਰਮਾ ਰਹੇ ਠੀਕ ਫਰਮਾ ਰਹੇ। ਹਾਂਜੀ, ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਯੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ।
बेचन कोई कर सके किथे रोवे रोज कीता किछु ना होवई लिखिया तोर संजोग। गुरु साहब जी बड़े प्यार दे नाल फरमा रहे है कि तेरे विच ते कोई है नहीं, हर एक काम दे विच तीसरा बंदा होंदा है, जे कोई पशु लैंदा ते तीसरा बंदा होंदा सौदा कराण वाला, जे कोई रिश्ता करदा ते उहदा भी तीसरा बंदा होंदा रिश्ता कराण वाला, कोई होर भी काम करदा है ते उहदे विच डायरेक्ट आपे नहीं कर सकदा, वो तीसरा बंदा जरूर होएगा सौदा कराण वाला। गुरु साहब जी फरमाते हैं तेरे विच कौन है, किहदे अगे तू रोएगा जाके, तू किहदा आसरा लिया, किहदी किहदे लैण ते चल रहा, किथे तू रोएगा, कौन तेरे रोने नूं सुनेगा। जदों साडा कोई जमावारी नहीं, असीं दुख सुख दसांगे भी किन्नो। हजूर कई बार फरमाते हों देख के गलियां च बच्चे खेडते है, एक बच्चा उहदे माँ प्यो नहीं है गे, वह लड़ पैंदे है, जिन्हां दे माँ प्यो हुंदे आ वह माँ प्यो दे कोल आ के अपना फरियाद करते है, माँ प्यो जथाशक्ति उन्हां दी मदद करता है, पर जिहदा माँ प्यो है नहीं वह किहदे अगे जा के रोएगा, वह किहदे अगे रोएगा, किन्नूं अपना दुख दसेगा, वह कुछ नहीं दस सकता। ये हालत साड़ी है कि जदों साडा कोई जमावार ही नहीं, असी दुख सुख दसना भी किनू है, किहदे अगे जा के रोवांगे, साडा रोना किसे सुनना नहीं। हाँ जी, बेचन कोई कर सके किते रोवे रोज कीता किछु ना होवई लिखिया तोरे संजोग। गुरु साहब जी बड़े प्यार दे नाल फरमा रहे जड़ा तेरा तोर संजोग लिखिया है, जो तू कर्म कीता है भाई वह तेन भुगतना पाएगा, वह होर नहीं किसे भुगतना, तू ही भुगतना पाएगा। असी ये कहने भी करिए असी भुगते कोई होर, लादा भी दे लदन वाला भी तू ही दे, असी कुछ नहीं करना। कई बंदे अर्जा करते हैं जी साढ़े को भजन नहीं होंगे, जो उन्होंने पूछिए कि बाकी सारे काम होंगे थोड़े को, रोटियां तुसी खाते हो, परौंठियां तुसी चाह नाल खाते हो, और काम तुसी करते हो, तो भजन कोई होर करे, भजन भी तुहानू ही करना पएगा, ये खाते पीते तुसी हो तो भजन भी तुहानू करना पएगा। जो गुरु साहब जी बाणी च फरमा रहे हैं ठीक फरमा रहे हैं। हाँ जी, बड पागी मेरा प्रभ मिले ता उतरे सब वियोग, नानक को प्रभ राख लियो मेरे साहेब बंदी मोच। बड़ पागी गुरु साहब जी फरमाउंदे है साढ़े बहुत अच्छे भाग होणगे, कोई सानू मालक दा प्यारा मिल जाए तो साढ़े सारे काम हो जाणगे, सारे साढ़े काम हो जाणगे, सारे साढ़े दुख दूर हो जाणगे। पर जे कोई मालक दा प्यारा मिल जाए जिसने दिन रात मेहनत कीती है, उस मालक नाल मिलिया जुलिया है, उन्हों पता है कि किस तरीके नाल असी मालक नूं मिल सकते हैं, केड़ी साड़ी रायत बैत है, किस तरीके नाल किस तरह की साड़ी बोली होनी चाहिए है, उन्हों नूं सारा पता है, वो सानू जाच दस देंगे, तरीका दस देंगे, अगर असी उस तरीके से चलांगे तो हो सकता है कि मालक साढ़े ते कृपा करे। हाँ जी, नानक को प्रभ राख लियो
ਮੇਰੇ ਸਾਹਿਬ ਬੰਦੀ ਮੋਚ ਕਤਕ ਹੋਵੇ ਸਾਧ ਸੰਗ ਬਿਨ ਸਹਿ ਸਭ ਸੋਚ। ਸ਼ਬਦ ਸਮਾਪਤ ਕਰਦੇ ਹੋਏ ਗੁਰੂ ਸਾਹਿਬ ਜੀ ਫਿਰ ਵੀ ਸਾਧੂ ਦਾ ਇਸ਼ਾਰਾ ਦਿੱਤਾ ਹੈ ਕਿ ਸਾਨੂੰ ਸਾਧੂ ਦੀ ਕਿਸੇ ਦੀ ਸੰਗਤ ਚਾਹੀਦੀ ਹੈ, ਪਰ ਸਾਧੂ ਦੀ ਚਾਹੀਦੀ ਹੈ, ਸਵਾਦੂ ਦੀ ਨਹੀਂ ਚਾਹੀਦੀ। ਸਾਧੂ ਕਈ ਵਾਰ ਦੱਸਿਆ ਹੈ ਕਿ ਜਿਨ੍ਹਾਂ ਦੇ ਦਰਬਾਰ 'ਚ ਬੈਠੇ ਹੋ ਇਹੀ ਸਾਧੂ ਸਨ, ਇਹੋ ਜਿਹੇ ਸਾਧੂ ਦੀ ਸੰਗਤ ਚਾਹੀਦੀ ਹੈ, ਸਵਾਦੂ ਦੀ ਨਹੀਂ ਚਾਹੀਦੀ ਹੈਗੀ। ਸਾਧੂ ਦਾ ਮਕਸਦ ਹੈ ਕਿ ਜਿਹਨੇ ਮਨ ਦੀ ਸਾਧਨਾ ਕੀਤੀ ਹੈ ਉਹ ਸਾਧੂ ਹੈ। ਮਨ ਦੀ ਸਾਧਨਾ ਕੀਤੀ ਹੈ, ਮਨ ਦੀਆਂ ਫੌਜਾਂ ਜਿਹੜੀਆਂ ਕਾਬੂ ਆ ਗਈਆਂ। ਜਦ ਮਨ ਕਾਬੂ ਆਇਆ, ਜਿਸ ਤਰ੍ਹਾਂ ਅਫਸਰ ਫੜਿਆ ਜਾਂਦਾ ਤਾਂ ਫੌਜਾਂ ਪਹਿਲਾਂ ਹੀ ਹਥਿਆਰ ਸੁੱਟ ਦਿੰਦੀ ਹੈ, ਇਸੇ ਤਰ੍ਹਾਂ ਇਹ ਮਨ ਸਾਰੀਆਂ ਦਾ ਫੌਜਾਂ ਦਾ ਅਫਸਰ ਹੈ ਔਰ ਸਾਡੇ ਅੰਦਰ ਬੈਠਾ ਹੈ। ਤੁਸੀਂ ਇਹਦੇ ਫੌਜਾਂ ਦੇਖਣੀਆਂ ਆਉਣ ਤਾਂ ਇਹਦੇ ਕਦੀ ਇਹਦੇ ਬਚਣ ਨੂੰ ਮੋੜੋ, ਜੋ ਮਨ ਕਹਿੰਦਾ ਉਹ ਨਾ ਕਰੋ, ਫਿਰ ਦੇਖੋ ਫੌਜਾਂ ਕਿੰਨੀਆਂ ਆਉਂਦੀਆਂ ਨੇ, ਕਿਤਨੀਆਂ ਫੌਜਾਂ ਚਾੜ ਕੇ ਲਿਆਉਂਦਾ ਹੈ ਮਨ। ਪਰ ਜਿਸ ਨੇ ਮਨ ਮਰੇ ਤਾਂ ਮਰ ਜਾਏ, ਜਦੋਂ ਮਨ ਮਰ ਗਿਆ ਸਭ ਖਤਮ ਹੋ ਜਾਣਗੀਆਂ। ਹਾਂਜੀ, ਨਾਨਕ ਕੋ ਪ੍ਰਭ ਰੱਖ ਲਿਓ ਮੇਰੇ ਸਾਹਿਬ ਬੰਦੀ ਮੋਚ ਕਤਕ ਹੋਵੇ ਸਾਧ ਸੰਗ ਬਿਨ ਸਹਿ ਸਭ ਸੋਚ। ਅਸੀਂ ਪਹਿਲਾਂ ਵੀ ਕਈ ਵਾਰ ਕਿਹਾ ਕਿ ਨਸ਼ੇ ਪੱਤੇ ਜਿਹੜੇ ਹੈ ਇਹ ਸਾਨੂੰ ਨਹੀਂ ਕਰਨੇ ਚਾਹੀਦੇ, ਇਹਨਾਂ ਨਾਲ ਸਾਡੇ ਘਰ ਦੀ ਬਰਬਾਦੀ ਹੋ ਜਾਂਦੀ ਹੈ, ਸਰੀਰ ਦੀ ਬਰਬਾਦੀ ਹੋ ਜਾਂਦੀ ਹੈ। ਬਹੁਤ ਸਾਰੇ ਨੌਜਵਾਨ ਲੜਕੇ ਨਸ਼ਿਆਂ ਦੇ ਨਾਲ ਬਰਬਾਦ ਹੋ ਗਏ ਹੈ, ਮੌਤ ਦੇ ਸ਼ਿਕਾਰ ਬਣ ਗਿਆ ਹੈ ਔਰ ਕਈ ਬਣਨ ਵਾਸਤੇ ਤਿਆਰ ਹੈ। ਇਹਨਾਂ ਚੀਜ਼ਾਂ ਦਾ ਧਿਆਨ ਧਰਨਾ ਚਾਹੀਦਾ, ਸਾਨੂੰ ਆਪਣੇ ਆਪਣੇ ਗ੍ਰਹਿਸਥ ਆਸ਼ਰਮ ਦੇ ਵਿੱਚ ਖੁਸ਼ ਰਹਿਣਾ ਚਾਹੀਦਾ, ਨੇਕ ਪਾਕ ਕੰਮ ਕਰਨੇ ਚਾਹੀਦੇ ਹੈ ਤਾਂ ਕਿ ਸਾਰੇ ਹੀ ਖੁਸ਼ ਰਹਿਣ। ਬਾਕੀ ਇਸਤਰੀਆਂ ਵਾਸਤੇ ਵੀ ਕਿਹਾ ਕਿ ਕੋਈ ਐਸਾ ਕਦਮ ਨਹੀਂ ਉਠਾਉਣਾ ਚਾਹੀਦਾ ਕਿ ਜਿਹਦੇ ਨਾਲ ਮਾਂ ਪਿਓ ਦੀ ਇੱਜ਼ਤ ਨਾ ਰਹੇ, ਸੱਜਣਾ ਮਿੱਤਰਾਂ ਦੀ ਨਾ ਰਹੇ, ਘਰ ਦੀ ਨਾ ਰਹੇ, ਆਪਣੀ ਵੀ ਇੱਜ਼ਤ ਨਹੀਂ ਰਹਿ ਸਕਦੀ। ਐਸਾ ਗਲਤ ਕਦਮ ਨਹੀਂ ਕੋਈ ਉਠਾਉਣਾ ਚਾਹੀਦਾ ਅਤੇ ਘਰ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਰਹਿਣਾ ਚਾਹੀਦਾ। ਰਾਧਾ ਸਾਹਿਬ।